बिस्मिल्लाहिर्रहमानिर्रहीम। अस्सलामुअलैकुम वेरिया, तुसी अपना सरकियां चैनल दे मैं तुहाडा मेज़बान निशान। भरावां ते रोजाना दी नवी तो नवी ते अच्छी तो अच्छी वीडियो लैके हाजिर होवे ते उम्मीद करना इंशाअल्लाह भरावां नूं वीडियो पसंद आउंदी है। वीडियो नूं लाइक भी कर दिओ, वीडियो नूं शेयर भी कर दिओ। सब तों पहला अपने चैनल नूं करना सबसक्राइब ते बैल आइकन दा बटन जिहड़ा है जरूर दबा लैणा ताकि साडी आवण वाली नवी तो नवी वीडियो जिहड़ी है भरावां तक आसानी पहुँच सके। वीडियो जिहड़ी बना लगे वीडियो इस तरह है, भाई गजनफर रिहाणीए दी वीडियो है, सिलसिलावार वीडियो जिहड़ी है जुम्मे रात वाले दिहाड़े वेखदे पियो। सारे जिहड़े दोस्त अहबाब जाणदे ने कि जुम्मे रात नूं वीडियो जिहड़ी है लगदी है भाई गजनफर दी। वीडियो दा एड्रैस इंज है, जिला गुजरात है, तहसील भी गुजरात है, शहर जिहड़ा इहनां दा जलालपुर सोकियां, लोकेशन अगे भी दसी दी है। किसी भी भरा आना हो गुजरात तो निकल जा जाना वाया फतेहपुर, तो फतेहपुर तो अगला स्टॉप पेरोशाह, पेरोशाह तो जो रोड निकलता बांशरी वाला उस रोड के उत्ते अगला जो स्टॉप है ना वो जलालपुर सोकिया शहर है। वारा जुमेरात तारीख भी बनती है 18 महीना 11/2021। बाकी जी गलबात है डंगर की वो सारी इन्होंने कर लें, पूछ लें कि मझा जड़िया लैके आए हैं वीडियो के लाणिया ने नाल, पिछली वीडियो का कैसा रहा रिजल्ट, मझा जड़िया ने किधर गई ने। नगा मुर्शिद जी दे दुआवां ने मां प्यो दियां चाचियां बाबियां दियां इन्हां भरावां दियां भैणां दियां जिहड़े साडे नाल तावन करदे ने। देखो जी भाई पर 1.5 साल हो गया तकरीबन जिहड़ा इन्हां चैनल स्टार्ट किए, इस प्लेटफार्म से जिन्हें भी आए ने ना अल्लाह पाक ने करम किया सारे भरावां दे सदके, क्योंकि यह साडे ते इतमाद करदे ने, माल खरीदते हैं। तो मैं अगे भी कहना वीडियो के अपना सुरखियां चैनल और अपना सुरखियां चैनल की पूरी टीम एक ना है इतमाद का और जी खरीदारी है ना वह भरोसे के ना करो तो इंशाला असं अपना ना जोड़ा है ना ये बरकरार रखा अल्लाह के हुक्म ना। देखो भाई गजनफर ये करम ही है अल्लाह पाक का, एक मज फिर दो मजा अज अलहमदुल्ला तीन ने, ठीक है, लेकिन लाणिया भी अजे दो ही ने, मज जी तीसरी मौजूद है, मझा वेख लैनिया ने भरावान ने। अगली गलबात जी उन्होंने जी बेशक फैसले भरावान को फैसले भी ने लै भी उन्हें जा साडा काम है भाई जी भरावां दी खिदमत करना जी बिल्कुल, कोई मंडी ते नहीं कदे जाईदा, सारेयां भरावां नूं पता है व्याड़ी नूं जाके मझां लिआवी ते चक्कां चों फिर के जाके लिआवी, ठीक है ठीक है। साडा काम है खिदमत करनी जी बिल्कुल, जायज मुनासिब करनी। कल तुहाडे नाल सुबह तकरीबन 9 बजे राबता होया, तुसां कहा कि माल हुण लाया है, हुण लाया जी, थक्के आ टुटे आ, लेकिन सुबह वार है जी जी, वीडियो जरूर लाणी है, पाणियां जरूर ने, वीडियो जे जरूर लाणी है जी जी। देखो जी भाई तुहाडी इक मेहनत है, किन्ने दिन रह के उसे माल खरीद के लाया जी? 3 दिहाड़े तीन दिन ते दो मोटरसाइकिल चक्कां च फिर के मेरी गल सुन मजा लभी, ठीक है। किन्ने घंटे का सफर लग्या जी? 14 घंटे लगे, 14 घंटे सफर करके 750 किलोमीटर सफर करके आए, ठीक है। अपना वेख लो साडा जिहड़ा ना बंदा आप थक जांदा है, ना बाग दी किस्मे वेख लो, कंडीशन है जी किस तरह, अपने आप नूं होश नहीं भी आउंदी है, ते माल ते फिर बेचारा जी ने खलो के आखण के आउणा हुंदा जी, ठीक बिल्कुल। ते मझां ते अद्धियां नहीं रह गईयां ने जी, जो तुसां उत्थे वेख्या अद्धियां नहीं हैं भाई जी अजे तक, ठीक है। ते बाकी भरावां दे सामणे आ जाणगीआं, नसल दा तुसीं उहनां वेख लैणी है, उहनां वेखणी है भाई। सुनाओ कैसा रिहा रिजल्ट जिहड़ी पिछली जुमेरात नूं वीडियो लाई भाई जी? ओह दोवें झूठियां ਅੱਧੇ ਘੰਟੇ ਬਾਅਦ ਵੇਖੀ ਹੈ ਜੀ। ਕਿਹੜੀ ਕਿਹੜੀ ਜਗ੍ਹਾ ਤੇ ਗਈਆਂ ਜੀ? ਇੱਕ ਗਈ ਜੇ ਝੋਟੀ, ਇੱਕ ਆਪਣਾ ਸਰਾਈ ਪਿੰਡ ਬੇਸਾ ਬਲਾਣਾ, ਬੇਸਾ ਵਾਹ ਬੇਸੀ ਬਲਾਣਾ ਕੋ ਪਿੰਡ ਹੈ ਉੱਥੇ ਗਈ ਜੀ, ਠੀਕ ਹੈ ਠੀਕ ਹੈ ਭਾਈ। ਅਰਸ਼ ਰਾਜਾ ਅਰਸ਼ ਸਾਹਿਬ ਨੇ, ਰਾਜਾ ਅਰਸ਼ ਸਾਹਿਬ ਨੇ, ਇੱਥੇ ਹੀ ਨਹੀਂ ਹੈ ਬਾਹਰ ਨਿਕਲੇ ਜੀ, ਇੱਥੇ ਹੀ ਇੱਥੇ ਹੀ ਉਹ ਲੈ ਕੇ ਗਏ, ਠੀਕ ਹੈ ਜੀ। ਝੋਟੀ ਗਈ ਜੇ ਇਹ ਧੰਦਲਕੋਟ ਦੇ ਨਾਲ ਅਗਲੇ ਪਾਸੇ ਕਢਾਲਿਓ ਪਿੰਡ ਬਰਸਾਲੀ, ਬਰਸਾਲੀ ਹਾਂ, ਉੱਥੇ ਦੇ ਗਲਾਵਾ ਸਾਹਿਬ ਆਏ ਸਨ, ਉਹ ਲੈ ਕੇ ਗਏ ਨੇ, ਠੀਕ ਹੈ ਨਾ, ਤੇ ਉਹਨਾਂ ਨੇ ਦੱਸਿਆ ਜੀ ਬਰਾਲ ਝੋਟੀ ਉਹ ਲੈ ਕੇ ਗਏ, ਵੀਡੀਓ ਤੇ ਆਏ ਨੇ, ਵੀਡੀਓ ਤੇ ਆਏ, ਨੈਟਵਰਕ ਬੰਦਾ ਪਿਆ ਜੀ ਜੀ, ਇਸੇ ਤਰ੍ਹਾਂ ਆਪਣੀ ਮਿਹਨਤ ਜਾਰੀ ਰੱਖਣੀ ਜੀ, ਇਨਸ਼ਾਅੱਲਾ ਇਨਸ਼ਾਅੱਲਾ। ਸਾਡਾ ਕੰਮ ਹੈ ਭਾਈ ਜੀ ਭਰਾਵਾਂ ਦੀ ਖਿਦਮਤ ਕਰਨੀ ਤੇ ਸ਼ੌਕ ਕਰਾਣਾ, ਸ਼ੌਕ ਕਰਾਣਾ, ਕੀ ਹਾਲ ਜੀ? ਜਿੰਨਾ ਕੁ ਸਾਡੇ ਕੋਲੋਂ ਹੋ ਸਕਿਆ ਤੇ ਜੋ ਸਾਡੇ ਨਸੀਬਾਂ ਵਿੱਚ ਹੈ ਉਹ ਸਾਨੂੰ ਉਹ ਲੱਭਣਾ, ਜੋ ਸਾਡੇ ਲੱਭਣੇ ਲੱਭਣੇ ਭਾਈ ਗਜ਼ਨਫਰ, ਪਤਾ ਕਿ
ਆਂਦੇ ਨੇ ਵਕਤ ਤੋਂ ਪਹਿਲਾਂ ਤੇ ਨਸੀਬ ਤੋਂ ਜ਼ਿਆਦਾ ਇਹ ਨਹੀਂ ਲੱਭਦਾ ਜੀ ਨਹੀਂ ਲੱਭਦਾ ਬੇਸ਼ੱਕ ਟੁੰਗੇ ਪੇਮਾਰੀ ਹੈ ਉਹ ਲੇਕਰ ਆਪਣੇ ਬਿਸ਼ਰਤ ਦੇ ਕਿ ਮਿਹਨਤ ਮਿਹਨਤ ਜਾਰੀ ਰੱਖਣੀ ਹੈ ਤੇ ਅੱਲਾ ਪਾਕ ਕਰਮ ਹੁਣ ਵੇਖੋ ਨਾ ਤਰੇ ਲੈਂਦੀਆਂ ਨੇ ਨਸੀਬ ਦੀ ਗੱਲ ਉਹ ਝੋਟੀ ਨੂੰ ਮੇਰੀ ਗੱਲ ਸੁਣ ਥੋੜੀ ਜਿਹੀ ਠੰਡ ਲੱਗ ਗਈ ਹੈ ਗੱਡੀ ਵਿੱਚ ਠੀਕ ਹੈ ਤੇ ਮੇਰੀ ਗੱਲ ਸੁਣ ਇਨਸ਼ਾਅੱਲਾ ਧਿਆਨ ਦੋ ਚੋਂ ਚੋਂ ਨੇ ਇਨਸ਼ਾਅੱਲਾ ਸਿੱਧੇ ਹੋ ਜਾਣਾ ਅੱਲਾ ਦੀ ਯਾਦ ਨਾਲ ਕਰਮ ਕਰਨਾ ਮੌਜੂਦ ਹੈ ਜਿਆ ਮੌਜੂਦ ਕੋਈ ਵੀ ਭਰਾ ਆਵੇ ਜਿਆ ਜਿਆ ਜੀ ਮੌਕਿਆਂ ਤੇ ਵੇਖ ਕੇ ਪਾਸ ਕਰਕੇ ਆਪਣੀ ਲੈ ਕੇ ਅਸੀਂ ਭਾਈ ਅਗਰ ਕੋਈ ਲੈ ਕੇ ਜਾਏ ਤਾਂ ਅਸੀਂ ਤਸੱਲੀ ਦੇਵਾਂਗੇ ਘਰ ਜਾ ਕੇ ਬੈਠਾਂ ਦੇ ਨਾਲ ਝੋਟੀ ਮੇਰੀ ਗੱਲ ਸੁਣੋ ਦੁੱਧ 10 ਕਿਲੋ ਨਾ ਨਾ ਦੇ ਜੀ ਤੇ ਅਸੀਂ ਉਹਦੇ ਜਵਾਬਦਾਰ ਹੋਵਾਂਗੇ ਅਸੀਂ ਪਿਛਾਂ ਲਿਆਵਾਂਗੇ ਝੋਟੀ ਜ਼ਿੰਦਾਬਾਦ ਜੀ ਕਿਹੜੀ ਲਾਣੀ ਜੇ ਨੰਬਰ 1 ਤੇ ਜੀ ਉਹ ਪਰਲੀ ਝੋਟੀ ਲਾ ਝੋਟੀ मालक रोला पांदे रहे साडी दूजे सूए मां जेडी ए साडी दूजण ने सुबह खंजाया भी हो सकदा जी ओ कहंदे ने दो सूए खंजाए दो खंजाए ने ठीक है हां जी भाई गजनफर नंबर 1 आ गए जी झोटी जेडी ए भरावां दे सामने नसल जात धुन्नी कोली ਜਿਸਰਾ ਭਰਾ ਕਹਿੰਦੇ ਨੇ ਕਿ ਜਿਹੜਾ ਨਿਸ਼ਾਨ ਹੈ ਉਹ ਸਾਹਮਣੇ ਲੱਭਦਾ ਪਿਆ ਜੀ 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 ਭਾਈ ਮੂੰਹ ਚੁੱਕੇ ਜੇ ਭਾਈ ਜੀ ਮੂੰਹ ਚੋਂ ਛਿੱਗੀ ਹੈ ਛਿੱਗੀ ਹੈ ਠੀਕ ਹੈ ਤੇ ਅੱਜ ਦਿਹਾੜਿਆਂ ਤਕਰੀਬਨ ਹੋ ਗਏ 7-8 ਦੇ ਸੂਏ ਹੋ ਗਏ ਸੋ 7-8 ਦਿਨ ਹੋ ਗਏ ਨੇ ਬਾਕੀ ਝੋਟੀ ਭਰਾਵਾਂ ਦੇ ਸਾਹਮਣੇ ਆ ਗਈ ਭਰਾਵਾਂ ਨੇ ਆਪ ਵੇਖ ਲੈਣੀ ਹੈ ਜੀ ਝੋਟੀ ਦੀ ਵੱਖੀ ਵੇਖ ਲੈਣ ਠੀਕ ਹੈ ਝੋਟੀ ਦੀ ਕੁੰਨੀ ਕੋਲੀ ਕੋਲੀ ਦਾ ਵੇਖ ਲਓ ਨਿਸ਼ਾਨ ਨਹੀਂ ਆ ਝੋਟੀ ਦੇ ਪਾਸੇ ਜੀ ਬਿਲਾਲ ਇੱਥੇ ਇੱਕ ਵਾਰੀ ਜਿਹੜਾ ਨਾ ਧੁੰਨੀ ਕੋਲੀ ਵੀ ਵਹਾ ਸੜਨੀ ਹੈ ਵਹਾਣ ਜੇ ਸ਼ੱਕ ਨਹੀਂ ਛੱਡਣਾ ਅਗਲੀ ਗੱਲ ਹੈ ਨਸੀਬਾਂ ਤੇ ਸਾਰੀ ਜਿਹੜੀ ਹੈ ਜੇ ਇੱਕ ਰੰਗੀ ਨਸ਼ ਕਾਲੀ ਹੈ ਸਾਰੀ ਪੁਸ਼ਲ ਦੇ ਵਿੱਚ ਵਾਲ ਹੈ ਨੇ ਜਿਹੜੇ ਚਿੱਟੇ ਤੇ ਪਸ਼ਮ ਜਿਹੜੀ ਹੈ ਜਿਸਮ ਤੇ ਲੋਹੇ ਰੰਗੀ ਜੀ ਆ ਜੀ ਭਰਾਵਾਂ ਦੇ ਸਾਹਮਣੇ ਮੂੰਹ ਚੁੱਕੇ ਪੇ ਦੱਸਦੇ ਹੋ ਛਿੱਗੀ ਹੈ ਭਾਈ ਜੀ ਮੂੰਹ ਚੋਂ ਛਿੱਗੀ ਹੈ ਨਵਾਂ ਦਿਨਾਂ ਦੀ ਸੋਈ ਹੈ ਇਹ ਗੱਲ ਹੈ ਜੀ ਇਹ ਗੱਲ ਸਿੰਘ ਜੈਨੂਅਨ ਹੈ ਜੈਨੂਅਨ ਸਿੰਘ ਫੱਟੀ ਵਾਲਾ ਕਿੰਗਰੀ ਵਾਲਾ ਭਾਈ ਜੀ ਕੋਈ ਸਿੰਘ ਬਣਿਆ ਨਹੀਂ ਹੋਣ ਲੱਗਾ ਕਿਸੇ ਮਾਈ ਦਾ ਇਨਸ਼ਾਅੱਲਾ ਤੇਸਾ ਥੋੜਾ ਜਿਹੜਾ ਜੀ ਜੀ ਉਹ ਨਹੀਂ ਲੱਗਿਆ ਜੀ ਨਹੀਂ ਜੈਨੂਅਨ ਹੈ ਫੱਟੀ ਵਾਲਾ ਤੇ ਕਿੰਗਰੀ ਵਾਲਾ ਬੱਚਾ ਕਿਸ ਮਗਰ ਕੱਟੀ ਹੈ ਮਗਰ ਇਹਦੇ ਐਸੋ ਜੀ ਆਈ ਕੱਟੀ ਮਾਸ਼ਾਅੱਲਾ ਦੋ ਹੋ ਗਈਆਂ ਨਾ ਆਪ ਵੀ ਕੱਟੀ ਤੇ ਮਗਰ ਵੀ ਕੱਟੀ ਤੇ ਕੱਟੀ ਵੀ ਸਾਰੀ ਜਿਹੜੀ ਹੈ ਇੱਕ ਰੰਗੀ ਜਿਹੜੀ ਪੁਸ਼ਲ ਜੀ ਦੇ ਵਾਲ ਵੀ ਕੋਈ ਨਹੀਂ ਚਿੱਟਾ ਜੀ ਮਾਈ ਦਾ ਵੀ ਪੁਸ਼ਲ ਜਿਹੜਾ ਕੁੱਚਾ ਦਾ ਕੁੱਚਾ ਦਾ ਜੀ ਤੇ ਮਗਰ ਜਾ ਇਹ ਨਸਲ ਹੁੰਦੀਆਂ ਨੇ ਭਾਈ ਜੀ ਨਸਲ ਹੈ ਨਾ ਨਸਲ ਹੈ ਜੀ ਮਗਰ ਜਿਹੜੀ ਹੈ ਨਾ ਕੱਟੀ ਉਹਦਾ ਵੀ ਪੁਸ਼ਲ ਜਿਹੜਾ ਕੁੱਚਾ ਦਾ ਕੁੱਚਾ ਦੇ ਜਾ ਜਾ ਕਿੰਨੀਆਂ ਕੋ ਧਾਰਾਂ ਜਿਸ ਤਰ੍ਹਾਂ ਭਾਈ ਗਜ਼ਰ ਫਰ ਭਾਈ ਜੀ ਝੋਟੀ ਕੋਲ ਦੁੱਧ ਦਾ 13 ਕਿਲੋ 13 ਜੀ ਠੀਕ ਹੈ ਗਰੰਟੀ ਦੇਵਾਂਗੇ 12 ਕਿਲੋ ਦੀ ਲੇਕਿਨ ਇਹਦਾ 12 13 ਵਾਲਾ ਕੋਈ ਕੰਮ ਨਹੀਂ ਆ ਜਿਸ ਦਿਨ ਝੋਟੀ ਰੱਖ ਸੜ ਰਹੀ ਨਾ ਠੀਕ ਹੈ ਜੀ ਝੋਟੀ ਦੁੱਧ ਦੇਗੀ 15 ਕਿਲੋ ਪੂਰਾ ਅੱਲਾ ਦੇ ਹੁਕਮ ਨਾਲ ਜੀ ਜਿਸ ਵੇਲੇ ਰਾਸ਼ਾਦ ਛੱਟ ਕੇ ਅੱਲਾ ਪਾਕ ਰੱਖੇ ਹੈਰ ਅੱਲਾ ਨੇ ਹੈਰ ਦੀਆਂ ਫੇਰ ਭਾਈ ਜਾਨ ਹਜ਼ਾਰ ਵਾਰ ਚੋਕ ਚੋਈ ਹੈ ਨਾ ਜੀ ਐਡੀ ਜਿੱਡੀ ਝੋਟੀ ਚੁਆਈ ਐਡੀ ਕਿਸੇ ਝੋਟੀ ਚੁਆਈ ਨਹੀਂ ਲੱਗੀ ਹੁਣ ਵੱਖਰੀ ਜੀ ਚੁਆਈ ਹੋਵੇਗੀ ਮੋਟੀ ਤੇ ਪੋਲੀ ਠੀਕ ਹੈ ਠੀਕ ਹੈ ਜੀ ਫੇਰ ਸਾਡਾ ਤੇ ਕੰਮ ਤੁਹਾਨੂੰ ਦੱਸਿਆ ਸਾਡਾ ਕੰਮ ਹੈ ਨਸਲਾਂ ਚੋਣ ਕੇ ਲਿਆਉਣੀ ਹੈ ਭਰਾਵਾਂ ਵਾਸਤੇ ਤੋਹਫੇ ਜੀ ਬਿਲਕੁਲ ਵਾਰ ਦੇ ਵਾਰ ਵਾਰ ਦੇ ਵਾਰ ਜੀ ਤੋਹਫੇ ਜਿਹੜੇ ਨੇ ਲੈ ਕੇ ਆਉਣੇ ਭਰਾ ਪੇ ਵੇਖਦੇ ਨੇ ਕਿ ਅੱਗੇ ਇੱਕ ਤੋਹਫਾ ਹੁੰਦਾ ਹੈ ਫੇਰ ਦੋ ਤੋਹਫੇ ਜਾਂ ਅਲਹਮਦੁਲਿਲਾ ਤਿੰਨ ਤੋਹਫੇ ਨੇ ਇਹ ਅੱਲਾ ਪਾਕ ਦਾ ਕਰਮ ਹੈ ਰੌਣਕ ਅੱਲਾ ਪਾਕ ਨੇ ਲਾਈ ਭਾਈ ਗਜ਼ਨ ਫਰ ਬਿਸਮਿਲਲਾ ਪੜੋ ਜੀ ਨੰਬਰ 1 ਜਿਹੜੀ ਹੈ ਨਾ ਝੋਟੀ ਜਿਸ ਤਰ੍ਹਾਂ ਆਉਂਦੇ ਹੋ ਨਾ ਕਿ ਪਿਛਲੀ ਵਾਰੀ ਅੱਧੇ ਘੰਟੇ 'ਚ ਮਾਲ ਵਿਕ ਗਿਆ ਉਸੇ ਤਰ੍ਹਾਂ ਵਿਕਦਾ ਮਾਲ ਮੁੱਲ ਤੇ ਨਸੀਬ ਹੈ ਜੀ ਬੇਸ਼ੱਕ ਸਾਡਾ ਕੰਮ ਹੈ ਭਾਈ ਗਜ਼ਨ ਫਰ ਵੀਡੀਓ ਬਣਾਉਣੀ ਚਾਹ ਛੱਡਣੀ ਅੱਗੋਂ ਕਿਸੇ ਭਰਾ ਦੇ ਜ਼ਿਹਨ ਵਿੱਚ ਆਉਣਾ ਹੈ ਨਾ ਡੰਗਰ ਵੀ ਤੇ ਮੁੱਲ ਵੀ ਰਾਬਤਾ ਤੇ ਫੇਰ ਹੋਣਾ ਹੈ ਨਾ ਬਿਸਮਿਲਲਾ ਪੜੋ ਜੀ ਅੱਧੇ ਘੰਟੇ 'ਚ ਵੇਚਣ ਵਾਲਾ ਮੁੱਲ ਲਾਣਾ ਕਿੰਨੇ ਦੀ ਦੇ ਸਕਣੀ ਹੈ ਨੰਬਰ 1 ਜਿਹੜੀ ਹੈ ਝੋਟੀ ਭਾਈ ਜੀ ਝੋਟੀ ਮੁੱਲ ਤੇ ਕਰਾਂਦੀ ਹੈ ਵਾਵਾ ਸਾਰਾ ਲੇਕਿਨ ਅਸੀਂ ਤੁਹਾਨੂੰ ਦੱਸਿਆ ਕਿ ਵਜ਼ਾਤ ਫੇਰ ਕਰਦੀ ਹੈ ਕਿ 7-8000 ਰੁਪਇਆ ਜਾਇਜ਼ ਮناسب ਰੋਜ਼ੀ ਲੈਣੀ ਜ਼ਿੰਦਾਬਾਦ ਜੀ ਬਿਲਕੁਲ ਮੇਰੀ ਗੱਲ ਸੁਣ ਇਹ ਨਹੀਂ ਆਖਣਾ ਹੈ ਕਿ ਰੁਪਇਆ ਹੁਣ ਸਾਨੂੰ 30000 ਲੱਭੇ ਠੀਕ ਹੈ ਤੇ ਜਿਸ ਭਰਾ ਦੇ ਪਸੰਦ ਆ ਗਈ ਨਾ ਝੋਟੀ ਜੀ ਫਾਈਨਲ ਜੀ ਝੋਟੀ ਦੇਖਣਾਗੇ 2,53,000 ਜ਼ਿੰਦਾਬਾਦ ਜੀ 2,00,000 ਤੇ 50 ਤੇ 3,53,000 ਨੰਬਰ ਜਿਹੜੀ ਹੈ ਇੱਕ ਜਿਹੜੇ ਭਰਾ ਨੂੰ ਪਸੰਦ ਆਵੇ ਰਾਬਤਾ ਜਿਹੜਾ ਜੀ ਭਾਈ ਗਜ਼ਨਫਰ ਨਾਲ ਕਰ ਲੈਣਾ ਅੱਗੇ ਲਿਓ ਜੀ ਮਾਈ ਨੰਬਰ ਜਿਹੜੀ ਹੈ ਨਾ 2 ਬਹੁ ਜੀ ਇਹ ਭਾਈ ਜੀ ਮੱਝ ਮਾਲਕ ਆ ਤੋਂ ਦੱਸਿਆ ਰੋਲਾ ਪਾਉਂਦੇ ਰਹੇ ਨੇ ਦੂਜਿਆਂ ਨੇ ਠੀਕ ਹੈ ਮੈਂ ਆਪਣੇ ਹਿਸਾਬ ਨਾਲ ਲਈ ਇਹ ਜਿਹੜੀ ਪ੍ਰੀਜਨ ਕਰਕੇ ਠੀਕ ਹੈ ਦੇਣੀ 20 ਤ੍ਰੀਜਨ ਕਰਕੇ ਜ਼ਿੰਦਾਬਾਦ ਜੀ ਠੀਕ ਹੈ ਜੀ ਹਜ਼ਾਰਾਂ ਮੱਝਾਂ ਜੋ ਮੱਝ ਵੱਖਰੀ ਹੋਵੇਗੀ ਠੀਕ ਹੈ ਚੁਆਈ ਮੱਝ ਵੀ ਵੱਖਰੀ ਹੋਵੇਗੀ ਜਿਸ ਤਰ੍ਹਾਂ ਖਾਣੇ ਖਾਣੇ ਇੰਜੇ ਹੀ ਮੋਟੀ ਚੁਆਈ ਹੋਵੇਗੀ ਜਿੱਦਾਂ ਮੋਟਾ ਖਾਣੇ ਉਹਦੀ ਮੋਟੀ ਚੁਆਈ ਤੇ ਪੋਲੀ ਹੋਵੇਗੀ ਪੋਲੀ ਤੇ ਗੋਲ
ਠੀਕ ਹੈ ਤੇ ਨਸਲਦਾਰ ਜਿਹੜੀ ਹੈ ਭਰਾ ਖੁਦ ਵੀ ਵੇਖਦੇ ਨੇ ਵੇਖ ਲੈਣੀ ਜੀ ਬਿਲਕੁਲ ਪਸ਼ਮ ਜਿਹੜੀ ਹੈ ਪੂਰੇ ਜਿਸਮ ਤੇ ਪਸ਼ਮ ਵਿੱਚ ਵੇਲ ਵੀ ਤੇ ਸਾਰੀ ਜਿਹੜੀ ਹੈ ਗੋਲ ਠੀਕ ਹੈ ਭਾਈ ਜਦੋਂ ਫਿਰ ਬੱਚਾ ਕੇਸ ਮਗਰ ਭਾਈ ਇਹਦੇ ਮਗਰ ਕੱਟਿਆ ਉਹ ਜਿਹੜਾ ਸਾਹਮਣੇ ਪਰਾਂ ਇੱਥੇ ਮਗਰ ਕੱਟਾ ਬੱਚੇ ਤਾਂ ਜਾਣ ਦਿਓ ਜੀ ਮਾਂ ਜਿਹੜੀ ਇਹਨਾਂ ਨਾਲ ਬੱਚਾ ਵੀ ਬਲਾਲ ਵਹਾਲ ਹੈ ਭਾਈ ਜਦੋਂ ਫਿਰ ਕਿੰਨੇ ਕੁ ਦਿਨਾਂ ਦੀ ਸੂਈ ਇਹ ਭਾਈ ਜੀ 11 ਦਿਨਾਂ ਦੀ ਸੂਈ ਹੈ ਮਾਲਕਾਂ ਦੇ ਬਕੌਲ ਲੱਗਦੀ ਵੀ 11 ਦਿਨਾਂ ਦੀ ਹੈ 12 ਦੀ ਹੋਵੇਗੀ 13 ਦੀ ਹੋਵੇਗੀ ਮੈਲਾ ਮੱਤ ਹੀ ਜੋ ਮਾਈ ਨੇ ਸੱਟੀ ਮੈਲਾ ਨਹੀਂ ਆਈ ਨਹੀਂ ਸੱਟਿਆ ਸਿੰਘ ਇਹਦਾ ਵੀ ਜੈਨੂਅਨ ਜੈਨੂਅਨ ਹੈ ਵੇਖ ਲੋ ਕੋਈ ਪਿੱਛਾ ਕਰੋ ਜੀ ਮਾ ਜਿਹੜੀ ਹੈ ਪਿੱਛੇ ਕਿਸੇ ਪਾਸੇ ਕੋਈ ਹੁੰਦਾ ਰੇਗਮਾਰ ਲੱਗੇ ਆ ਜਾਂ ਕੋਈ ਤੇਸਾ ਥੋੜਾ ਲੱਗੇ ਆ ਜੀ ਜੈਨੂਅਨ ਫੱਟੀ ਵਾਲਾ ਸਿੰਘ ਕਿੰਗਰੀ ਵਾਲਾ ਉਹਦਾ ਠੀਕ ਹੈ ਭਾਈ ਗਦਨ ਫਰ ਕਿੰਨੀਆਂ ਕੋ ਧਾਰਾਂ ਨੇ ਇਸ ਟਾਈਮ ਇਹਦੇ ਕੋਲੇ ਭਾਈ ਜੀ ਜਿਹੜਾ ਉਹ ਅੱਜ ਤੇ ਫੇ ਮਜਾਂ ਉਂਝ ਬੁੱਝ ਗਈ ਨੇ ਸਫਰ ਦੇ ਹਿਸਾਬ ਨਾਲ ਜੀ ਬਿਲਕੁਲ ਜਿਹੜਾ ਮਾਈ ਥਲੇ ਉੱਥੇ ਦੁੱਧ ਚੋਇਆ ਸੀ ਨਾ ਦੁੱਧ ਮਾਈ ਥਲੇ ਕੋ 14 ਕਿਲੋ ਠੀਕ ਹੈ ਹੁਣ ਇਸ ਵੇਲੇ ਅਸੀਂ ਗਰੰਟੀ ਦੇਾਂਗੇ 12 ਕਿਲੋ ਜੀ 12 ਕਿਲੋ ਜੀ 12 ਕਿਲੋ ਜੀ ਲੇਕਿਨ ਇਹ 12 ਕਿਲੋ ਨਾਲ ਇਹਦਾ ਕੰਮ ਕੋ ਨਹੀਂ ਹੈ ਵੀ ਠੀਕ ਹੈ ਜਿਸ ਦਿਨ ਮਾਝੇ ਆ ਸਫਰ ਸਫਰ ਦੀ ਥੱਕਾ ਥਕਿਆ ਜੂ ਲੈਂਦਾ ਨੇ ਇਹਦਾ ਵੀ ਜੀ ਰਾਸ਼ਿਆ ਸੱਟ ਕੇ ਬੱਚੇ ਤੇ ਇੱਕ ਵਾਰੀ ਬਲਾਲ ਨੂੰ ਵਹਾਣ ਦਿਓ ਲਬਾਸ ਵੀ ਤੇ ਥਾਣ ਵੀ ਮਾਲਕਾਂ ਦਾ ਕਹਿਣਾ ਸੀ ਕਿ ਸਾਡੀ ਮਾਈ ਥਲੇ ਪਹਿਲਣ ਹੋ ਕੇ 16 ਕਿਲੋ ਦੁੱਧ ਦਿੰਦੀ ਰਹੀ ਪਹਿਲਣ ਹੋ ਕੇ 16 ਕਿਲੋ ਦੁੱਧ ਆਂਦੇ ਨੇ ਦਿੰਦੀ ਰਹੀ 16 ਕਿਲੋ ਦਿੰਦੀ ਰਹੀ ਹੈ ਦਿੰਦੀ ਰਹੀ ਹੈ ਹੁਣ ਉਹਨਾਂ ਦੇ ਬਕੋਲ ਕੇ ਦੂਸਰਾ ਸੁਬਾ ਸੂਈ ਦੂਸਰਾ ਸੁਬਾ ਸੂਈ ਹੈ ਲੇਕਿਨ ਮੈਂ ਤੀਸਰਾ ਕਰਕੇ ਲਈ ਹੈ ਤੁਸੀਂ ਤੀਸਰਾ ਕਰਕੇ ਲਈ ਹੈ ਤੇ ਤੀਸਰਾ ਕਰਕੇ ਦੇਣੀ ਹੈ ਲਬਾਸ ਜਿਹੜਾ ਸੁਰਹ ਸੁਰਹ ਜਾ ਭਰਾਵਾਂ ਦੇ ਸਾਹਮਣੇ ਹੈ ਜੀ ਭਾਈ ਸਿੰਗਲ ਅੱਡੀ ਦੀ ਮਾਝੇ ਨਾ ਅੱਡੀ ਇੱਕ ਇੱਕ ਜਾ ਭਾਈ ਗਜ਼ਨਫਰ ਦੁੱਧ 12 ਕਿਲੋ ਜੀ ਅਸੀਂ 12 ਕਿਲੋ ਦੀ ਗਰੰਟੀ ਦੇਾਂਗੇ ਠੀਕ ਹੈ ਜੀ ਲੇਕਿਨ ਇਹ ਕਿਸੇ ਦੇ ਭਰਾ ਦੇ ਘਰ ਜਾ ਕੇ ਜਿਹੜਾ ਕੋ ਲੈ ਗਿਆ ਨਾ ਇਨਸ਼ਾਅੱਲਾ ਸਾਰੀ ਜ਼ਿੰਦਗੀ ਯਾਦ ਕਰੇਗਾ ਜਾ ਕੇ ਪਲੱਸ ਕਰੇਗੀ ਇਨਸ਼ਾਅੱਲਾ ਮੇਰੇ ਘਰ 12 ਨਾਲ ਕੰਮ ਨਹੀਂ ਹੈ ਨਹੀਂ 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 12 ਨਾਲ ਦਾ ਕੋਈ ਕੰਮ ਨਹੀਂ ਜਾਂ ਦੀ ਨਸਲਜ਼ਾਦ ਨਹੀਂ ਕਹਿੰਦੀ ਇਹ ਨਾ 12 ਦੇ 12 ਦੇ ਜੀ ਆ ਠੀਕ ਹੈ ਭਾਈ ਗਜ਼ਨ ਫਰ ਕਿੰਨੇ ਦੀ ਮਾਝ ਦੇ ਸੜਨੀ ਹੈ ਨੰਬਰ ਜਿਹੜੀ ਹੈ 2 ਕਿਸੇ ਭਰਾ ਨੂੰ ਪਸੰਦ ਆਵੇ ਤੇ ਇਹ ਭਾਈ ਜੀ ਜਿਸ ਭਰਾ ਨੂੰ ਪਸੰਦ ਆ ਗਈ ਨਾ ਜੀ ਫਾਈਨਲ ਝੋਟੀ ਦੇ ਛੜਾਂਗਾ 248000 ਜ਼ਿੰਦਾਬਾਦ ਜੀ 248000 40 ਤੇ 8 48000 ਰੁਪਏ ਦੀ ਨੰਬਰ ਜਿਹੜੀ ਹੈ 2 ਦੇ ਸੜਨੀ ਹੈ ਨੰਬਰ 1 ਜਿਹੜੀ ਹੈ 253000 ਤੇ ਨੰਬਰ 2 ਜਿਹੜੀ ਹੈ 248000 ਮਜ਼ੇ ਪਤਾ ਨਹੀਂ ਕੀ ਹੈ ਮਾਝੇ ਚੋਖਿਆਂ ਪੈਸਿਆਂ ਦੀ ਲੇਕਿਨ ਵਾਅਦਾ ਕੀਤਾ ਭਰਾਵਾਂ ਨਾਲ ਜਿਸ ਤਰ੍ਹਾਂ ਯਾਦ ਮਿਲਾ ਤੇ ਲੱਭਣੀ ਉਸਨੇ ਦੇਣੀ ਹੈ ਜ਼ਿੰਦਾਬਾਦ ਜੀ ਕਈ ਭਰਾ ਹਿਸਾਬ ਲਾਣਗੇ ਕਿ ਮਾਝ ਤੇ ਬਹੁਤੀ ਹੈ ਜੀ ਠੀਕ ਹੈ ਬੱਕੀ ਲਗਾ ਅੱਤ ਧਰਿਆ ਬੱਕੀ ਜਿਹੜੇ ਚੱਪਾ ਰੱਖਿਆ ਬੱਕੀ ਜਿਹੜੀ ਹੈ ਛੁੱਪ ਜਾਂਦੀ ਹੈ ਜੀ ਜਾਣ ਜੋ ਗੱਲ ਹੈ ਕਿ ਭਾਈ ਗਜ਼ਨ ਪਰ ਜਿਸ ਤਰ੍ਹਾਂ ਲੱਭੀ ਹੈ ਨਾ ਜੀ ਜੀ ਉਸੇ ਤਰ੍ਹਾਂ ਦਾ ਮੁੱਲ ਜੀ ਉਸੇ ਤਰ੍ਹਾਂ ਹੀ ਮੁੱਲ ਲਾਣਾ ਹੈ ਲੈਣੀ ਹੈ ਰੋਜ਼ੀ ਇਹ ਨਹੀਂ ਹੈ ਕਿ ਮਾਝ ਹੁਣ ਯਾਦ ਲੱਭੀ ਤੇ ਮਾਝ ਦਾ ਮੁੱਲ ਚੋਖਾ ਲਾਸ ਦੀ ਲਾ ਜੀ ਜ਼ਿੰਦਾਬਾਦ ਜੀ ਲੈਣੀ ਹੈ ਰੋਜ਼ੀ ਤੇ ਪਰ ਜਾਇਜ਼ ਇਹਦੇ ਨਾਲ ਦੀਆਂ ਮੱਝਾਂ ਭਾਈ ਜੀ ਲੋਕ ਪਾਉਂਦੇ ਨੇ ਪਿਆਸੇ 3-3 ਲੱਖ ਸਵਾ 3-3 ਲੱਖ ਓਏ ਹੋਰ ਨੇ ਹੋਰ ਲੋਕ ਨੇ ਲੇਕਿਨ ਹੋਰ ਨੇ ਭਾਈ ਲੇਕਿਨ ਅਸਰ ਅਸਾਂ ਨਹੀਂ ਜੇ ਮੁੱਲ ਉਹ ਲਾਣਾ ਨਾ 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 ਲਾਣ ਦੇਣਾ ਅਸਾਂ ਲੈਣੀ ਹੈ ਮਜ਼ਦੂਰੀ ਜੀ ਮਜ਼ਦੂਰੀ ਲੈਣੀ ਹੈ ਤੇ ਇਨਸ਼ਾਅੱਲਾ ਸਾਡਾ ਆਪਣਾ ਚੈਨਲ ਹੈ ਜੀ ਬਿਲਕੁਲ ਤੇ ਅਸੀਂ ਇਹਦੇ ਤੇ ਸੰਕੀਆਂ ਚੈਨਲ ਕਿਤੇ ਜੇ ਸਾਡਾ ਆਪਣਾ ਹੈ ਠੀਕ ਹੈ ਭਾਈ ਗਜ਼ਨਪੁਰ ਸਾਰਿਆਂ ਦਾ ਮਸ਼ਤਰਕਾ ਚੈਨਲ ਜਾ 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 ਇਹ ਇੱਕ ਸਿਰਫ ਪਲੇਟਫਾਰਮ ਹੈ ਜਾ ਜਾ ਜਿੱਥੇ ਜੇ ਸਾਰੇ ਮਿਹਨਤ ਵੀ ਕਰਦੇ ਜਾ ਜਾ ਠੀਕ ਹੈ ਇਹ ਸਾਰੇ ਜਿੰਨੇ ਆਪਣੇ ਸਬਸਕ੍ਰਾਈਬਰ ਨੇ ਜਾ ਜਾ ਫਾਲੋਅਰ ਨੇ ਉਹ ਜਿਹੜੀ ਸਾਡੀ ਟੀਮ ਹੈ ਪੂਰਾ ਇਸ ਵਕਤ ਇੱਕ ਬੇਲਾ ਜਾ ਜਾ ਮਿਹਨਤ ਕਰਦੇ ਮਿਹਨਤ ਕਰਨੇ ਆ ਬੇਜਾ ਤੇ ਅਲਹਮਦੁਲਿਲਾ ਵਾਰ ਤੇ ਵਾਰ ਤੋਹਫੇ ਲਿਆ ਕੇ ਭਰਾਵਾਂ ਨੂੰ ਦਿੰਨੇ ਆ ਜਾ ਜਾ ਠੀਕ ਹੈ ਭਾਈ ਗਜ਼ਨ ਪਰ ਨੰਬਰ 2 ਜਿਹੜੀ ਹੈ 248000 248000 ਰੁਪਿਆ ਭਾਈ ਜੀ ਜਾਇਦ ਮਨਾਸਬ ਆਪਣਾ 7-8000 ਰੁਪਿਆ ਲੈਣੇ ਅੱਲਾ ਅੱਲਾ ਖਾਸ ਜ਼ਿੰਦਾਬਾਦ ਜੀ ਮਾਰਨਾ ਕੈਮਰਾ ਤੀਸਰੀ ਜੀ ਤੀਸਰੀ ਦੇ ਮਾਰ ਲਓ ਕੈਮਰਾ ਜੀ ਕੈਮਰਾ ਆ ਜਾਓ ਜੀ ਇੱਕ ਵਾਰੀ ਛੱਡ ਦਿਓ ਸੁਬਾਉ ਜੀ ਛੱਡੋ ਸਮਾਜ ਨੂੰ ਐਵੇਂ ਛੋੜਿਆ ਵੀ ਪਾਉਂਦੇ ਹੋ ਆਪੂ ਵੀਡੀਓ ਬਣਵਾਉਂਦੇ ਪੀ ਲਓ ਜੀ ਅੱਗੇ ਆ ਕੇ ਜੀ ਨੰਬਰ ਜਿਹੜੀ ਹੈ 3 ਭਾਈ ਗਜ਼ਨਫਰ ਝੋਟੀ ਤੇ 5 ਕਲਿਆਣ ਜੀ ਭਾਈ ਜੀ ਅੱਜ ਤੇ ਝੋਟੀ ਫਿਰ ਪਤਾ ਜੀ ਕਿ ਇਹ ਬੰਦੇ ਨਾਲ ਵੀ ਵਿਵਾਦ ਘਾਟਾ ਹੋ ਸਕਦਾ ਹੈ ਕਿ ਹਾਲ ਜੀ ਬਿਲਕੁਲ ਸਾਹਲੀ ਜੀ ਦੇ ਸਾਹਲੀ ਜੀ ਜੀ ਤੇ ਝੋਟੀ ਗਈ ਹੈ ਥੋੜੀ ਨਾ ਖੱਜਕ ਝੋਟੀ ਲੱਗੀ ਠੰਡ ਗੱਡੀ ਵਿੱਚ ਠੀਕ ਹੈ ਠੀਕ ਹੈ ਤੇ ਵਹਾ ਛੜੀ ਭਰਾਵਾਂ ਨੂੰ ਜੀ ਮੁੱਲ ਮੁੱਲ ਚੋਲ ਦਾ ਕੋਈ ਨਹੀਂ ਲੈਣਾ ਇੱਥੇ ਇੱਧਰ ਕਰੋ ਜੀ ਇੱਕ ਵਾਰੀ ਬੂਥੀ ਵਹਾਣ ਦਿਓ ਬਲਾਲ ਨੂੰ ਜਿਹੜਾ ਨੇ ਭਾਈ ਜੀ ਪੂਰੀ ਬਰੀਕ ਝੋਟੀ ਹੈ ਜੀ ਸਹੀ ਜੀ ਨੂੰ ਕਹਿੰਦੇ ਨੇ ਨਸਲੀ ਲੈਣੇ ਦੇਣੇ ਨਸੀਬ ਲੈਣੇ ਦੇਣੇ ਦੇ ਨਸੀਬ ਬਿਲਕੁਲ ਠੀਕ ਹੈ ਤੇ ਇਨਸ਼ਾਅੱਲਾ ਝੋਟੀ ਨੇ ਇਧਰ ਦੋ ਤਰੋਂ ਜਨਾ ਸੈੱਟ ਹੋ ਜਾਣਾ ਇਨਸ਼ਾਅੱਲਾ ਠੀਕ ਹੈ ਅੱਲਾ ਖੈਰ ਕਰੇ ਤੇ ਅੱਜ ਪੱਠੇ ਤੇ ਲੱਗੀ ਹੈ ਖਾਣ ਜੀ ਬਿਲਕੁਲ ਭਾਈ ਗਜ਼ਨਫਰ ਵਹਾ ਸੜੀ ਹੈ ਜੀ ਜੀ ਕਿਸੇ ਵੀ ਭਰਾ ਨੂੰ ਪਸੰਦ ਆਵੇ ਨਾ ਰਾਬਤਾ ਕਰ ਲੈ ਨਹੀਂ ਤੇ ਜੇ ਰਹੀ ਜਗਰੀ ਵੀਡੀਓ ਦੇ ਵਿੱਚ ਇਨਸ਼ਾਅੱਲਾ ਇਹਨੂੰ ਪਾਵਾਂਗੇ ਸਾਹਮਣੇ ਆ ਜੇ ਮੂੰਹ ਚੁਕੇ ਜੇ ਭਾਈ ਜੀ ਇਹ ਚੋਗੀ ਹੈ ਮੂੰਹ ਚੂ ਚੋਗੀ ਹੈ ਬੱਚਾ ਕਿਸ ਮਗਰ ਮਰ ਕੱਟਾ ਸੋਇਆ ਜਿਹੜਾ ਬੈਠਾ ਮਗਰ ਇਹਦੇ ਕੱਟਾ ਭਾਈ ਗਜ਼ਨਫਰ ਕਿੰਨੇ ਕੁ ਦਿਨਾਂ ਦੀ ਸੂਈ ਹੈ ਇਹ ਭਾਈ ਜੀ ਇਹ ਵੀ 12-13 ਦਿਨਾਂ ਦੀ ਸੂਈ ਹੈ
ਮੈਲਾ ਨਹੀਂ ਸੱਟਿਆ ਨਹੀਂ ਕੱਚੀਆਂ ਨੇ ਵਜਾਂ ਸਾਰੀਆਂ ਕੱਚੀਆਂ ਤਰੇਵੇ ਜਿਹੜੀਆਂ ਜੀ ਤਰੇਵੇ ਕੱਚੀਆਂ ਕਿੰਨੀਆਂ ਕੁਤਾਰਾਂ ਨੇ ਇਸ ਟਾਈਮ ਭਾਈ ਜੀ ਜਿਹੜੀਆਂ ਉੱਥੇ ਚੋਕ ਲਿਆਂਦੀਆਂ ਸੀ ਨਾ ਜੀ ਝੋਟ ਥੱਲੇ ਦੁੱਧ ਹੈ 11 ਕਿਲੋ ਠੀਕ ਹੈ ਲੇਕਿਨ ਇਹ ਕਿ ਹੁਣ ਤੇ ਫਿਰ ਉਹ ਅੱਜ ਥੱਲੇ ਬੁੱਝ ਗਈ ਹੈ ਨਾ ਝੋਟ ਥੱਲੇ ਥਾਂ ਬੇਭਾਏ ਬੜੀ ਝੋਟੀ ਬਣੀ ਸੀ ਲੇਕਿਨ ਫਰਕ ਲੱਗ ਜਾਣਾ ਕੋਈ ਐਡੇ ਵੱਡੀ ਗੱਲ ਤੇ ਨਹੀਂ ਨਾ ਦੇਖੋ ਜੀ ਦੋ ਕੰਮ ਨੇ ਇਕੱਠੇ ਜਾ ਜਾ ਇੱਕ ਤੇ ਸਫਰ ਸਫਰ ਜਾ ਜਾ ਤੇ ਦੂਸਰਾ ਜਿਹੜਾ ਕੋਈ ਉਹ ਉਂਝ ਜਿਹੜੀ ਸੈਟ ਨਹੀਂ ਹੈ ਠੀਕ ਹੈ ਕਿੰਨੇ ਦੀ ਉਂਝ ਭਾਈ ਗਜ਼ਨਫਰ ਨਾਂ ਰੱਖਣਾ ਭਾਈ ਜੀ ਨਾਂ ਨਹੀਂ ਰੱਖਣਾ ਅਭੀ ਨਾਂ ਜੇ ਕਿਸੇ ਭਰਾ ਨੇ ਲੈਣੀ ਹੋਈ ਨਾ ਸਕਰੀਨ ਤੇ ਲਾਣਾ ਹੈ ਜੀ 0300 450 45 75 0300 450 45 75 ਵਟਸਐਪ ਇਮੋ ਤੇ ਕਾਲ ਇੱਕ ਹੀ ਨੰਬਰ ਹੈ ਦੂਸਰਾ ਨੰਬਰ ਹੈ ਦੂਸਰਾ ਭਾਈ ਰਹਿੰਦਾ ਲਾਣਾ ਉਹ ਲਾ ਲੈਂਦੇ ਉਹ ਵੀ ਇਨਸ਼ਾਅੱਲਾ ਬਾਅਦ ਚ ਲਾ ਲੈਣੇ ਆ ਉਹਦੇ ਤੇ ਵਟਸਐਪ ਬਣੀ ਹਰ ਚੀਜ਼ ਬਣੀ ਹੈ ਇਮੋ ਬਣੀ ਹੈ ਹਰ ਚੀਜ਼ ਕਾਲ ਵੀ ਹੈ ਦੋਵਾਂ ਤੇ ਕਿਸੇ ਦੇ ਵੀ ਰਾਬਤਾ ਕਰਕੇ ਆਪਣਾ ਸੌਦਾ ਜਿਹੜਾ ਜੀ ਜੀ ਫਾਈਨਲ ਕਰ ਸਕਦੇ ਨੇ ਨੰਬਰ ਇੱਕ ਵਾਰੀ ਮੇਰਾ ਵੀ ਨੋਟ ਕਰ ਲਓ 0348 87 47 796 ਇਸੇ ਵੀਡੀਓ ਦੇ ਨਾਲ ਦਿਓ ਇਜਾਜ਼ਤ ਇਨਸ਼ਾਅੱਲਾ ਅਗਲੇ ਵੀਡੀਓ ਦੇ ਨਾਲ ਫੇਰ ਹਾਜ਼ਰ ਹੋਵਾਂਗੇ ਪਾਕਿਸਤਾਨ ਜ਼ਿੰਦਾਬਾਦ।